ਤਾਂ ਇੱਥੇ ਦੇਖੋ ਦੋਸਤੋ, ਮੈਂ ਇੱਕ ਬਰੀਫਲੀ ਸਾਰਾਂਸ਼ ਤੁਹਾਨੂੰ ਦਿਖਾਉਣ ਲਈ ਇੱਕ ਡਾਇਗਰਾਮ ਬਣਾਈ ਹੈ। ਡਾਇਗਰਾਮ 'ਚ ਦੇਖੋ ਦੋਸਤੋ, ਜੋ ਪਿੱਛੇ ਅਸੀਂ ਹੁਣੇ ਪੜ੍ਹ ਕੇ ਆਏ ਉਹਨਾਂ ਨੂੰ ਸਾਰਾਂਸ਼ ਦਿੱਤਾ, ਇੱਥੇ ਸਾਰ ਦਿੱਤਾ ਉਹਨਾਂ ਦਾ ਇੱਕ, ਕਿ ਜੋ ਕਸ ਹੈ ਉਹ ਕਦੋਂ ਕਦੋਂ ਪੈਦਾ ਹੁੰਦਾ। 4 ਅਜਿਹੇ ਹਾਲਾਤ ਹੈ, 4 ਅਜਿਹੇ ਕੇਸ ਹੈ ਜਿੱਥੇ ਇਹ ਐਕਸ ਦੀ ਆਵਾਜ਼ ਕ ਸ ਨਾਲ ਆਉਂਦੀ ਹੈ ਦੋਸਤੋ। ਕਿਹੜੇ ਕਿਹੜੇ? ਸਭ ਤੋਂ ਪਹਿਲਾਂ ਅਸੀਂ ਜਿਵੇਂ ਡਿਸਕਸ ਕੀਤਾ, ਐਕਸ ਇਜ਼ ਐਟ ਦਾ ਐਂਡ ਆਫ ਦਾ ਵਰਡ। ਜਦੋਂ ਐਕਸ ਸ਼ਬਦ ਦੇ ਅਖੀਰ ਵਿੱਚ ਹੋਵੇ ਤਾਂ ਉਸਨੂੰ ਕਸ ਨਾਲ ਬੋਲਿਆ ਜਾਂਦਾ। ਐਕਸ ਇਜ਼ ਇਨ ਦਾ ਮਿਡਲ ਐਂਡ ਫੋਲੋਡ ਬਾਈ ਆ ਕੌਨਸੋਨੈਂਟ। ਐਕਸ ਸ਼ਬਦ ਦੇ ਵਿਚਕਾਰ ਹੈ ਅਤੇ ਇਸ ਤੋਂ ਬਾਅਦ ਕੋਈ ਕੌਨਸੋਨੈਂਟ ਆਉਂਦਾ ਤਾਂ ਵੀ ਐਕਸ ਨੂੰ ਕਸ ਨਾਲ ਬੋਲਿਆ ਜਾਵੇਗਾ। ਅਤੇ ਜੋ ਤੀਜਾ ਕੇਸ ਹੈ, ਐਕਸ ਇਜ਼ ਫੋਲੋਡ ਬਾਈ ਆ ਸ਼ਾਰਟ ਵੋਵਲ ਸਾਊਂਡ। ਐਕਸ ਤੋਂ ਬਾਅਦ ਕੋਈ ਛੋਟਾ ਸ਼ਾਰਟ ਵੋਵਲ ਸਾਊਂਡ ਆਉਂਦਾ ਤਾਂ ਵੀ ਇਸ ਨੂੰ ਕਸ ਨਾਲ ਬੋਲਿਆ ਜਾਵੇਗਾ। ਚੌਥਾ ਕੇਸ ਹੈ, ਐਕਸ ਇਜ਼ ਬਿਟਵੀਨ ਵੋਵਲ ਐਂਡ ਕੌਨਸੋਨੈਂਟ। ਐਕਸ ਹੈ ਜੋ ਉਹ ਕਿਸੇ ਵੋਵਲ ਅਤੇ ਕੌਨਸੋਨੈਂਟ ਦੇ ਵਿਚਕਾਰ ਆਉਂਦਾ, ਮਤਲਬ ਪਹਿਲਾਂ